ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਯੂਜ਼ਫੁਲ ਟਿਪਸ। ਤੇ ਅੱਜ ਅਸੀਂ ਤੁਹਾਡੇ ਲਈ ਜਿਹੜੇ ਵੀ ਬੱਚੇ ਨੇ ਪੁੱਡਾ ਕਲਰਕ ਦੇ ਵਿੱਚ ਅੱਛਾ ਰੈਂਕ ਆਇਆ ਉਹਨਾਂ ਦੇ ਲਈ ਕਾफ़ੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਪੁੱਡਾ ਨੇ ਦੇਖੋ ਅਸੀਂ ਉਹਨਾਂ ਦੀ ਆਫੀਸ਼ੀਅਲ ਸਾਈਟ 'ਤੇ ਜਾ ਚੁੱਕੇ ਹਾਂ, ਕਿਉਂਕਿ ਪੁੱਡਾ ਨੇ ਲਿਸਟ ਆਫ ਕੈਂਡੀਡੇਟਸ ਅਤੇ ਸ਼ਡਿਊਲ ਅਤੇ ਅਦਰ ਗਾਈਡਲਾਈਨ ਨੇ ਜਿਹੜੀਆਂ ਉਹ ਪਾ ਦਿੱਤੀਆਂ ਨੇ ਕਿ ਕੀ ਹੋਣਗੀਆਂ। ਤਾਂ ਹੁਣ ਆਪਾਂ ਦੇਖਦੇ ਹਾਂ ਕਿਹੜੇ ਕੈਂਡੀਡੇਟ ਦਾ ਸਿਲੈਕਸ਼ਨ ਹੋਇਆ। ਤਾਂ ਜਿਹੜੇ ਜਰਨਲ ਕੈਂਡੀਡੇਟ ਨੇ ਜੀ, ਇਹਨਾਂ ਦੀ ਕਟ ਆਫ ਤਾਂ ਜੈਸੇ ਆਪਾਂ ਨੂੰ ਪਤਾ 87.5 ਨੇ ਜੀ ਟੋਪਰ ਦੇ। ਤੇ ਕਿੰਨੇ ਬੱਚੇ ਸਿਲੈਕਟ ਕਰਿਆ ਇਹਦੇ ਵਿੱਚ ਆਪਾਂ ਇਹ ਦੇਖ ਲੈਂਦੇ ਹਾਂ ਜੀ। ਤਾਂ ਟੋਟਲ ਜਿਹੜੇ ਜਰਨਲ ਦੇ ਕੈਂਡੀਡੇਟ ਸਿਲੈਕਟ ਹੋਇਆ ਜੀ ਉਹ ਹੋਇਆ ਜੀ 95। ਤੇ ਜਿਹੜੇ ਲਾਸਟ ਬੱਚੇ ਦੇ ਨੰਬਰ ਆ ਉਹ ਹੈਗੇ ਨੇ ਜੀ 67.5। ਇਸੇ ਤਰ੍ਹਾਂ BC ਦੀ ਜਿਹੜੀ ਗਈ ਹੈ ਜੀ ਉਹ 64.5 ਤੱਕ ਗਈ ਹੈ, ਤੇ SC ਦੀ ਗਈ ਹੈ ਜੀ 48.5, ਤੇ SC ਅਦਰਸ ਦੀ 61.5। ਇਸ ਤਰ੍ਹਾਂ ਜਿਹੜੀ ਮੈਟ ਆ ਇਹ ਸਾਰਿਆਂ ਦੀ ਗਈ ਹੈ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਜੀ ਇੰਸਟਰਕਸ਼ਨਸ ਕੀ ਨੇ ਜੀ ਟਾਈਪਿੰਗ ਲਈ। ਲਓ ਜੀ, ਇਹਨਾਂ ਨੇ ਟੋਟਲ ਕੈਂਡੀਡੇਟ ਵੀ ਦਿੱਤੇ ਹੋਏ ਨੇ ਕਿ ਕਿੰਨੇ ਨੇ ਜੀ। ਜਰਨਲ ਦੇ 95, SC ਦੇ 15, ਸਪੋਰਟਸ ਦੇ 7, ਸਪੋਰਟਸ ਜਰਨਲ ਦੇ 48। ਇਸ ਤਰ੍ਹਾਂ ਇਹ ਸਾਰੇ ਕੈਂਡੀਡੇਟ ਦਿੱਤੇ ਗਏ ਹੋਏ ਨੇ। ਤੇ ਇਹਨਾਂ ਦੇ 4 ਬੈਚ ਬਣਾਏ ਨੇ ਜੀ। ਪਹਿਲੇ ਬੈਚ ਦਾ ਜਿਹੜਾ ਟਾਈਮਿੰਗ ਆ ਉਹ ਹੈਗੀ ਹੈ ਜੀ 1 ਮਿੰਟ, ਸੌਰੀ ਮਾਫੀ ਚਾਹੁੰਦਾ ਜੀ। ਪਹਿਲੀ ਬੈਚ ਦੀ ਜਿਹੜੀ ਟਾਈਮਿੰਗ ਉਹ 10 ਵਜੇ ਅਤੇ 10, 11, 12, 1 ਤਾਂ 4 ਬੈਚ ਤੱਕ ਕੀਤੇ ਨੇ। ਜਾਂ ਕਿ ਜਰਨਲ ਦੇ ਜਿਹੜੇ 60 ਕੈਂਡੀਡੇਟ ਨੇ ਉਹ ਪਹਿਲੇ ਬੈਚ ਨੇ ਜੀ। ਇਸ ਤਰ੍ਹਾਂ ਅੱਗੇ ਇਹ ਸ਼ਡਿਊਲ ਸਾਰਾ ਇਸ 'ਤੇ ਦਿੱਤਾ ਹੋਇਆ। ਤਾਂ ਇਸ ਦੇ ਵਿੱਚ ਇਹ ਵੀ ਦਿੱਤਾ ਹੈ ਕਿ ਕਿਸ ਤਰ੍ਹਾਂ ਕੀ ਉਹ ਹੈ ਕੈਂਡੀਡੇਟ ਪ੍ਰੋਵਾਈਡ ਕੀਤਾ ਜਾਊਗਾ ਜੀ। ਕੰਪਿਊਟਰ ਦੀ ਮਾਊਸ ਤਾਂ ਹੋਣੀ ਹੈ, ਤੇ ਕੈਂਡੀਡੇਟ ਨੂੰ ਆਪਣਾ ਈਮੇਲ ਆਇਡੈਂਟੀ ਕਾਰਡ ਤੇ ਫੋਟੋ ID ਪ੍ਰੂਫ ਨਾਲ ਲੈ ਕੇ ਜਾਣਾ ਪਊਗਾ ਜੀ। ਤੇ ਕੈਂਡੀਡੇਟ ਦੀ ਜਿਹੜੀ ਟਾਈਪਿੰਗ ਸਕਿੱਲ ਲਈ ਇਹ ਐਡਮਿਸ਼ਨ ਆ ਉਹ ਸਿਰਫ ਪ੍ਰੋਵੀਜ਼ਨਲ ਆ, ਯਾਨੀ ਕਿ ਸਾਰੇ ਚੈੱਕ ਕਰਨ ਤੋਂ ਬਾਅਦ ਹੀ ਉਸਨੂੰ ਪੱਕੀ ਮੰਨਿਆ ਜਾਵੇਗਾ। ਕੈਂਡੀਡੇਟ ਦੇ ਸਿਗਨੇਚਰ ਲਏ ਜਾਣਗੇ। ਮੋਬਾਈਲ ਦੇ ਹੋਰ ਕਿਸੇ ਤਰ੍ਹਾਂ ਦਾ ਗੈਜਟ ਨਹੀਂ ਲੈ ਉੱਥੇ ਤੁਸੀਂ ਕਰ ਸਕਦੇ। ਤੇ ਇਹਦੇ ਵਿੱਚ ਜਿਹੜੀ ਮੇਨ ਗੱਲ 8% ਐਰਰ ਜਿਹੜੀਆਂ ਨੇ ਉਹ ਅਲਾਊਡ ਹੋਣਗੀਆਂ। ਤੇ ਅੱਗੇ ਜੀ ਜਿਹੜਾ ਇੰਗਲਿਸ਼ ਦਾ ਟਾਈਪ ਫੌਂਟ ਆ ਜੀ ਉਹ ਟਾਈਮ ਨਿਊ ਰੋਮਨ ਹੋਊਗਾ। 300 ਵਰਡ ਟਾਈਪ ਕਰਨਾ ਹੋਊਗਾ 10 ਮਿੰਟ ਦੇ ਵਿੱਚ। ਬ੍ਰੇਕ ਹੋਊਗਾ ਸੇਵ ਫਾਈਲ ਤੇ ਰੋਲ ਨੰਬਰ ਦਾ 1 ਮਿੰਟ ਦਾ। ਤੇ ਪੰਜਾਬੀ ਟਾਈਪਿੰਗ ਦੇ ਵਿੱਚ ਜਿਹੜਾ ਹੋਊਗਾ ਜੀ ਉਹ ਤੁਹਾਨੂੰ ਪਤੀ ਆ ਰਾਵੀ ਫੌਂਟ ਦੇ ਵਿੱਚ ਹੋਊਗੀ। ਇਸ ਦਾ ਵੀ 30 ਮਿੰਟ ਦਾ 300 ਵਰਡ 30 ਵਰਡ ਪਰ ਮਿੰਟ ਤੇ 10 ਮਿੰਟ ਮਿਲਣਗੇ ਤੁਹਾਨੂੰ ਇਸ ਲਈ ਵੀ। ਤੇ ਇਹਨਾਂ ਦਾ ਦੋਨਾਂ ਦਾ ਪ੍ਰਿੰਟ ਆਊਟ ਕੱਢਿਆ ਜਾਊਗਾ, ਤੇ ਜਿਹੜੇ ਪ੍ਰਿੰਟ ਆਊਟ ਨੇ ਉਹ ਤੁਸੀਂ ਉੱਥੇ ਦੇ ਇਨਵੀਜੀਲੇਟਰ ਨੂੰ ਦੇਣੇ ਨੇ। ਤੇ ਜੇ ਕੋਈ ਕੈਂਡੀਡੇਟ ਇਸ ਦੇ ਵਿੱਚ ਜੀ ਐਬਸੈਂਟ ਰਹਿੰਦਾ ਤਾਂ ਉਸਨੂੰ ਕੋਈ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ। ਇਹਨਾਂ ਨੇ ਇੱਥੇ ਸਪਸ਼ਟ ਕਰ ਦਿੱਤਾ। ਤਾਂ ਇਹ ਸੀ ਇੰਸਟਰਕਸ਼ਨ, ਤੇ ਤੁਸੀਂ ਸਾਈਟ 'ਤੇ ਜਾ ਕੇ ਆਪ ਹੀ ਦੇਖ ਸਕਦੇ ਹੋ। ਧੰਨਵਾਦ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਥੈਂਕ ਯੂ।